अस्सलाम वालेकुम जी, मैं थोड़ा अपना होस्ट बाबा जी, सेव हिस्टोरिकल प्लेसेस ऑफ पाकिस्तान, सेव गुरुद्वारास एंड टेंपल्स ऑफ पाकिस्तान, खालसा राज फुटस्टेप्स इन पाकिस्तान। खालसा राज फुटस्टेप्स नू लैके अज मैं बहुत तारीखी जगह ते बहुत इतिहासिक जगह ते पहुंचया वा। वो जगह जिथों के जिहड़े लोग खालसा राज दी हिस्ट्री जानन बारे बहुत ज़्यादा शौकीन ने, या जिन्हां नू खालसा राज दी हिस्ट्री जिहड़ी है पढ़न दे मुतलक या देखन दे मुतलक शौक है, उन्हां वास्ते आ जगह जिहड़ी है बहुत ही काबिले दीद होवेगी। मैं अज आया वा लाहौर तो सियालकोट, सियालकोट तो चविंडा, चविंडा तो जफरवाल, और जफरवाल तो पहुँचा वा अज मैं दियोली पिंड है। दियोली पुंड तो अगर तुसीं जम्मू वाले पासे रुख करते हो, जिथे कि तारीख के बड़े बड़े वड्डे मारके हुए ने, दो पंजाबी सूरमे जिहड़े ने उन्हां दी मौत दी वजह जिहड़ी है वह ए जगह बनती है। किस तरीके नाल बनती है ओ मैं तुहानूं दस्सदा हां। सुकर चकियां दा मिसल दा बानी जिहड़ा है सरदार चरण सिंह सुकर चकिया जिहड़ा है, वैसे तो वह पैदा होता है उसका सुकर चक दे विच, लेकिन आस्ता आस्ता जब पंजाब के मुख्तलिफ इलाकों के बंदे उदाते नाल रलना शुरू हो जाते हैं और अपने प्योदादे की कुछ छड़ी हुई जायदाद जी लैके चरण सिंह सुकर चकिया 2500 घोड़सवार 2500 घोड़सवार जड़े ने लैके मुख्तलिफ जगह के उत्ते मार्के करते हुए पंजाब के काफ़ी हिस्सों के उत्ते कब्जा कर लेंगे ने, जिन्होंने रसूल नगर जिहदा नाम बदल के सिख राज दे विच रामनगर कर दिता गया सी। फिर उस तो बाद जो एक बार फिर दोबारा रसूल नगर बनया, फिर रसूल नगर तो फिर रामनगर बनया, फिर रामनगर तो हूँ चौथी बारी जरा दोबारा वापस फिर रसूल नगर आ गया। जम्मू एंड कश्मीर पंजाब के नाल अटैच होंगी हुई जी बाउंड्री है वो बहुत ही एक इंपॉर्टेंट पार्ट रहा है सब कॉन्टीनेंट का। अज भी अगर तुम देखो तो इंडिया और पाकिस्तान के दरमियान मेन एक चीज़ जी क्रॉस हुई है वो है इलाका जम्मू एंड कश्मीर का। पिछे मेरे रह गया पंजाब, जो आ रहे हैं एरिए नज़र आ रहे हैं तुम्हें, या अगे जे असी जिस जगह वाल जा रहे सारे पैदे सन जम्मू वाले पास, इतों ही और राजपथ जरा सी राजपथ और राजे महाराजे पंजाब जम्मू वाले पास जाते सी, और जो सर्दी आती सी इतों लेंदे सन तो दोबारा पंजाब वाले पास वापस आ गए। यह है नाला लेकिन कुछ अरसा पहले इंडियन साइड तो पानी ने ब्लॉक करके या छोटे रेजरवाइज बनाने तो बाद जोड़ा इस जगह के उ पानी बहुत घट आता है, बरसात चाहता तो फ्लड की सूरत चाहता है। जम्मू एंड कश्मीर इस साइड तो है हार्डली इतों 32 किलोमीटर जम्मू का, मैं इस वे पहुँचा बिल्कुल लास्ट बाउंड्रीज ऑफ पाकिस्तान। गल हो रही सी कुछ मिसल के जथेदार और कुछ सुकर चकिया मिसल के जथेदार और बाकी जथेदार 2500 जड़े सवार सन, क्योंकि उस वे जम्मू एंड कश्मीर जोड़ा वो कि बड़ा हेल्दी इलाका मौसम के अतबार ना तो समझा ही जाता सी, लेकिन पंजाब के जोड़े लोग हरतगिरी तो तंग सन वो सारे इतों उठ के चले गए सन जम्मू एंड कश्मीर के उत्थे जाके बना ले सी। सुनया कि उस वेले उत्थे दा जिहड़ा राजा सी उहदी सहूलियत आम वास्ते इन्नियां कच्चियां सन कि लोग उत्थे असूदा हाल जिंदगी गुजार रहे सी, और किसी ने दस्सिया कि अगर सुकर चकिया दा सरदार जम्मू और कश्मीर दे उत्ते कब्जा कर लवे ते वो आइंदा उहदियां 7 नस्लां बैठ के खा सकदियां ने। ते सरदार चरण सिंह सुकर चकिया ने लाहौर दे जिहड़े जथेदार सन, फिर उस तो बाद जिहड़ा पगड़ी बदल जिहड़ा पाई सी सुभा सिंह, उहदा भी इलाका तो थोड़ी दूर ते ही है सुभा सिंह, और
ਲਾ ਕੇ 2,500 ਸਵਾਰ ਜਿਹੜੇ ਨੇ ਇੱਥੋਂ ਇਸ ਜਗ੍ਹਾ ਤੋਂ ਇਸ ਜਗ੍ਹਾ ਦੇ ਉੱਤੇ ਜਿਹੜੀ ਇੱਕ ਬੰਦੂਕ ਉਹਨੂੰ ਤੋਹਫ਼ਾਤਨ ਦਿੱਤੀ ਗਈ ਸੀ ਇੱਥੋਂ ਤਕਰੀਬਨ ਕੋਈ 35-40 ਕਿਲੋਮੀਟਰ ਦੇ ਫਾਸਲੇ ਦੇ ਉੱਤੇ ਚਲੇ ਤੁਸੀਂ ਸੋਰੀ ਕੋਈ 70 ਕੁ ਕਿਲੋਮੀਟਰ ਦੇ ਫਾਸਲੇ 'ਤੇ ਜਾਓ ਤਾਂ ਉੱਥੇ ਆਉਂਦਾ ਸੋਧਰਾ। ਸੋਧਰਾ ਜਿਹੜਾ ਸਿਆਲਕੋਟ ਤੋਂ ਪਹਿਲੇ ਆਉਂਦਾ, ਵਜ਼ੀਰਾਬਾਦ ਤੋਂ ਬਾਅਦ ਆਉਂਦਾ। ਉੱਥੇ ਦੀਆਂ ਬਣਾਈਆਂ ਹੋਈਆਂ ਬੰਦੂਕਾਂ ਜਿਹੜੀਆਂ ਨੇ ਉਹ ਬੜੀਆਂ ਅਨਮੋਲ ਹੁੰਦੀਆਂ ਸਨ ਔਰ ਬੜੀਆਂ ਹੀ ਅੱਛੇ ਫਾਇਰ ਕੱਢਦੀਆਂ ਸਨ। ਲੇਕਿਨ ਸ਼ਾਇਦ ਕਹਿੰਦੇ ਨੇ ਕਿ ਬਰੂਦ ਜਿਹੜਾ ਕੋਈ ਜ਼ਿਆਦਾ ਪੈ ਗਿਆ ਬੰਦੂਕ ਦੇ ਅੰਦਰ, ਜਾਂ ਕੋਈ ਐਸਾ ਟੈਕਨੀਕਲ ਫਾਲਟ ਆ ਗਿਆ ਕਿ ਬੰਦੂਕ ਦਾ ਬਰੂਦ ਫਟ ਗਿਆ। ਤਾਂ ਜਿਸ ਤਰ੍ਹਾਂ ਹੀ ਬੰਦੂਕ ਦਾ ਫਟਦਾ ਔਰ ਐਸੇ ਜਗ੍ਹਾ 'ਤੇ ਲੱਗੇ ਹੋਏ ਖੇਮਿਆਂ ਦੇ ਵਿੱਚ ਜਿਹੜਾ ਸਰਦਾਰ ਚਰਨ ਸਿੰਘ ਸੁਕਰ ਚੱਕੀਆ ਜਿਹੜਾ ਉਹ ਮੌਕੇ 'ਤੇ ਹੀ ਦਮ ਤੋੜ ਦਿੰਦਾ। ਸ਼ਾਇਦ ਅੱਜ ਤੱਕ ਇਹ ਜਗ੍ਹਾ ਇਤਿਹਾਸਿਕ ਪੁਆਇੰਟ ਆਫ ਵਿਊ ਨਾਲ ਕਿਸੇ ਨੇ ਕਵਰ ਨਹੀਂ ਕੀਤੀ ਹੋਏਗੀ। ਬਹੁਤ ਜ਼ਿਆਦਾ ਸਾਰੇ ਲੋਕ ਲਿਖਦੇ ਨੇ ਜ਼ਫਰਵਾਲ ਦੇ ਕੋਲ, ਲੇਕਿਨ ਜ਼ਫਰਵਾਲ ਦੇ ਕੋਲ ਨਾਲਾ ਡੇਕ ਨਹੀਂ ਪੈਂਦਾ। ਨਾਲਾ ਡੇਕ ਥੋੜ੍ਹਾ ਹਟ ਕੇ ਪੈਂਦਾ, ਤਕਰੀਬਨ ਕੋਈ 8 ਕਿਲੋਮੀਟਰ ਦਾ ਫਾਸਲਾ ਪੈਂਦਾ, ਜਿਸ ਅਤੇ ਮੈਂ ਉਹਨੂੰ ਦਿਖਾਉਣ ਵਾਸਤੇ ਉਸ ਜਗ੍ਹਾ ਦੇ ਉੱਤੇ ਪਹੁੰਚ ਜਾਵਾਂਗਾ। ਅੱਜ ਮੇਰੇ ਖਲੋਤੇ ਨੇ ਮਿਰਜ਼ਾ ਬੇਗ ਸਾਹਿਬ ਬੈਕ ਸਕਰੀਨ ਦੇ ਉੱਤੇ, ਲੇਕਿਨ ਮੈਂ ਕਹਾਂਗਾ ਕਿ ਇਸ ਮਿੱਟੀ 'ਤੇ ਬਹੁਤ ਕੁਛ ਹੈ ਜਿਹੜੀ ਤੁਹਾਨੂੰ ਸ਼ੈਂਡ ਨਜ਼ਰ ਆ ਰਹੀ ਹੈ। ਇਹਨੇ ਹਵਾ ਦੇ ਵਿੱਚ ਬੜੇ ਬੜੇ ਰਾਜ ਔਰ ਮਹਾਰਾਜ ਜਿਹੜੇ ਨੇ ਉਡਾ ਦਿੱਤੇ ਫੜ ਕੇ। ਫਿਰ ਐਸੀ ਹੀ ਜਗ੍ਹਾ ਦੇ ਉੱਤੇ ਇੱਕ ਪੜਾਓ ਦੇ ਵਿੱਚ ਸਰਦਾਰ ਚਰਨ ਸਿੰਘ ਸੁਕਰ ਚੱਕੀਆ ਜਿਹੜਾ ਉਹਦਾ ਬੇਟਾ ਮਹਾਨ ਸਿੰਘ ਫਾਦਰ ਆਫ ਮਹਾਰਾਜਾ ਰਣਜੀਤ ਸਿੰਘ ਐਸੇ ਜਗ੍ਹਾ ਦੇ ਉੱਤੇ ਇੱਕ ਮਹਾਜ ਦੇ ਵਿੱਚ ਬੰਦੂਕ ਫਟਣ ਦੇ ਨਾਲ ਜ਼ਖਮੀ ਹੋਇਆ ਸੀ, ਲੇਕਿਨ ਉਹਨਾਂ ਦੀ ਡੈਥ ਜਿਹੜੀ ਸੀ ਉਹ ਜਾ ਕੇ ਗੁਜਰਾਂਵਾਲਾ ਹੋਈ ਸੀ। ਇੱਥੋਂ ਹੀ ਉਹ ਵੀ ਜਾ ਰਹੇ ਸਨ ਜੰਮੂ ਕਸ਼ਮੀਰ, ਉਹਨਾਂ ਦੇ ਫਾਦਰ ਵੀ, ਯਾਨੀ ਕਿ ਚਰਨ ਸਿੰਘ ਵੀ ਐਸੀ ਜਗ੍ਹਾ ਦੇ ਉੱਤੇ ਜ਼ਖਮੀ ਹੋਇਆ ਅਤੇ ਉਹਦੀ ਮੌਕੇ 'ਤੇ ਡੈਥ ਹੋ ਗਈ। ਲੇਕਿਨ ਸਰਦਾਰ ਮਹਾਨ ਸਿੰਘ ਜਿਹੜਾ ਜ਼ਖਮੀ ਇੱਥੇ ਜ਼ਰੂਰ ਹੋਇਆ, ਲੇਕਿਨ ਉਹਦੀ ਡੈਥ ਜਾ ਕੇ ਉੱਥੇ ਹੋਈ। ਕਿਉਂਕਿ ਉਸ ਦੌਰਾਨ ਵੀ ਕੈਸੀ ਮਜ਼ੇ ਦੀ ਗੱਲ ਹੈ ਕਿ 3 ਜਨਰੇਸ਼ਨਸ, ਬਾਪ, ਬੇਟਾ ਔਰ ਦਾਦਾ, ਮਹਾਰਾਜਾ ਰਣਜੀਤ ਸਿੰਘ ਐਸੇ ਰਸਤੇ ਤੋਂ ਜਾ ਰਿਹਾ ਸੀ ਜੰਮੂ ਐਂਡ ਕਸ਼ਮੀਰ ਨੂੰ, ਅਤੇ ਰਸਤੇ ਦੇ ਵਿੱਚ ਪਤਾ ਚੱਲਦਾ ਕਿ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਹੈ, ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਹੈ, ਔਰ ਉਹਨਾਂ ਦਾ ਅੰਤਮ ਸੰਸਕਾਰ ਕਰਨ ਵਾਸਤੇ ਉਸੇ ਵੇਲੇ ਉਹ ਵਾਪਸ ਲੋਟ ਗਏ ਸਨ। ਅਤੇ ਇਸ ਵਾਸਤੇ ਮੈਂ ਕਹਾਂਗਾ ਕਿ ਖਾਲਸਾ ਰਾਜ ਵਾਸਤੇ ਇਹ ਜਗ੍ਹਾ ਜਿਹੜੀ ਹੈ ਬਹੁਤ ਹੀ ਇੱਕ ਹਿਸਟੋਰੀਕਲ ਜਗ੍ਹਾ ਹੈ, ਜਿਹੜੀ ਕਿ ਬਹੁਤ ਘੱਟ ਜਿਹੜੇ ਲੋਕਾਂ ਨੂੰ ਪਤਾ ਹੋਏਗੀ। ਇਹ ਇੱਕ ਬਫਰ ਜ਼ੋਨ ਕਹਿ ਲਓ ਜਾਂ ਦਰਮਿਆਨੀ ਵਾਲਾ ਹਿੱਸਾ ਕਹਿ ਲਵੋ ਕਿ ਦਰਮਿਆਨ ਵਾਲਾ ਏਰੀਆ ਜਿਹੜਾ ਪੰਜਾਬ ਔਰ ਜੰਮੂ ਐਂਡ ਕਸ਼ਮੀਰ ਨੂੰ ਜੇਕਰ ਕਿਹਾ ਜਾਵੇ ਤਾਂ ਇਹ ਨਾਲਾ ਡੇਕ ਜਿਹੜਾ ਸੀ, ਨਾਲਾ ਡੇਕ ਇਹ ਨਾਲਿਆਂ ਦਾ ਕੀ ਕੋਨਸੈਪਟ ਹੈ? ਨਾਲੇ ਇਹ ਉਹ ਨੇ ਜਿਹੜੀਆਂ ਰੇਨੀ ਸਟ੍ਰੀਮਸ ਨੇ ਜਾਂ ਸਨੋਫਾਲ, ਜਦੋਂ ਸਨੋ ਮੈਲਟ ਹੁੰਦੀ ਹੈ ਤਾਂ ਉਹਦੇ ਤੋਂ ਪੰਜਾਬ ਦੇ ਅੰਦਰ, ਖਾਸ ਕਰਕੇ ਡਿਸਟ੍ਰਿਕਟ ਸਿਆਲਕੋਟ ਦੇ ਅੰਦਰ 5 ਨਾਲੇ ਪੈਂਦੇ ਨੇ। ਨਾਲਾ ਏਕ, ਨਾਲਾ ਡੇਕ, ਨਾਲਾ ਬਹੀ, ਨਾਲਾ ਬਸੰਤਰ ਔਰ ਨਾਲਾ ਪਲਖੂ। ਇਹ ਟੋਟਲ ਦੇ ਟੋਟਲ ਜਿਹੜੇ ਅਗਰ ਦੇਖਿਆ ਜਾਏ ਤਾਂ ਸਿਆਲਕੋਟ ਦੇ ਅੰਦਰੋਂ 5 ਸ਼ਰੇ ਨਿਕਲਦੇ ਨੇ, ਜੰਮੂ ਤੋਂ ਡਿੱਗਦੇ ਨੇ ਝਰਨੇ, ਔਰ ਇਹ ਛੋਟੇ ਛੋਟੇ ਚਸ਼ਮੇ ਜਿਹੜੇ ਨੇ ਨਾਲਿਆਂ ਦੀ ਸੂਰਤ ਦੇ ਵਿੱਚ ਜਾ ਕੇ ਐਟਲੀਸਟ ਰਾਵੀ ਦੇ ਵਿੱਚ ਜਾ ਕੇ ਡਿੱਗ ਪੈਂਦੇ ਨੇ। ਕੋਈ ਚਨਾਬ 'ਚ ਡਿੱਗਦਾ ਅਤੇ ਕੋਈ ਰਾਵੀ 'ਚ ਡਿੱਗਦਾ, ਲੇਕਿਨ ਸ਼ੁਰੂਆਤ ਜਿਹੜੀ ਇਹਨਾਂ ਦੀ ਡਿਸਟ੍ਰਿਕਟ ਸਿਆਲਕੋਟ ਦੇ ਵਿੱਚੋਂ ਲੰਘਦੀ। ਇਸ ਵਾਸਤੇ ਇਹ ਇੰਪੋਰਟੈਂਸ ਦੱਸਣੀ ਇਹਦੀ ਜ਼ਰੂਰੀ ਹੈ। ਪਲਖੋ ਇੱਥੋਂ ਥੋੜ੍ਹਾ ਪਾਸੇ 'ਤੇ ਚਲਾ ਜਾਂਦਾ, ਥੋੜ੍ਹਾ ਜਿੰਨਾ ਬਸੰਤਰ ਇਸ ਤੋਂ ਪਾਸੇ ਚਲਾ ਜਾਂਦਾ, ਲੇਕਿਨ ਸੈਂਟਰ 'ਤੇ ਜਿਹੜਾ ਪੈਂਦਾ ਨਾਲਾ ਡੇਕ ਪੈਂਦਾ। ਔਰ ਨਾਲਾ ਡੇਕ ਦੀ ਅਹਿਮੀਅਤ ਇਸ ਵਾਸਤੇ ਵੀ ਜ਼ਿਆਦਾ ਸੀ ਕਿ ਇੱਥੇ ਹਰ ਸਾਲ ਜਿਹੜਾ ਵੱਡੇ ਤੋਂ ਵੱਡੇ ਫਲੱਡਸ ਜਿਹੜੇ ਆਉਂਦੇ ਸਨ ਡਿਸਟ੍ਰਿਕਟ ਨਾਰੋਵਾਲ ਔਰ ਸਿਆਲਕੋਟ ਦੇ ਵਿੱਚ, ਉਹਦੇ ਵਿੱਚ ਇਹ ਜਿਹੜੀ ਜਗ੍ਹਾ ਖਲੋਤੀ, ਮੇਰੇ ਤੋਂ ਕਈ ਗੁਣਾ ਉੱਚਾ ਰੇਲਾ ਜਿਹੜਾ ਪਾਣੀ ਦਾ ਇੱਥੋਂ ਗੁਜ਼ਰਦਾ। ਤਾਂ ਤਾਰੀਖ ਦੇ ਵਿੱਚ ਵੀ ਜੰਮੂ ਤੋਂ ਜਦੋਂ ਬਾਰਿਸ਼ਾਂ ਹੁੰਦੀਆਂ ਸਨ ਤਾਂ ਇਹ ਇਲਾਕਾ ਜਿਹੜਾ ਸੀ ਫਰਟਾਈਲ ਹੁੰਦਾ ਸੀ ਜੰਮੂ ਦੀਆਂ
ਪਹਾੜੀਆਂ ਤੋਂ ਆਈ ਹੋਈ ਮਿੱਟੀ ਦੇ ਨਾਲ ਔਰ ਪਾਣੀ ਦੇ ਨਾਲ, ਇਸ ਵਾਸਤੇ ਇਹਦੀ ਵੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ। ਲੇਕਿਨ ਤਾਰੀਖ ਦੇ ਇਸ ਪੰਨੇ ਨੂੰ ਖੋਲ੍ਹਣ ਵਾਸਤੇ ਮੈਨੂੰ ਬਹੁਤ ਜ਼ਿਆਦਾ ਸਾਰੀਆਂ ਕਿਤਾਬਾਂ ਦਾ ਮੁਤਾਲਾ ਕਰਨਾ ਪਿਆ। ਲੇਕਿਨ ਮੈਂ ਕਹਾਂਗਾ ਕਿ ਇਸ ਅਗਰ ਬੈਸਟ ਅਗਰ ਤੁਸੀਂ ਕਹੋਗੇ ਹਿਸਟਰੀ ਆਫ ਪੰਜਾਬ ਦੇ ਉੱਤੇ ਕੋਈ ਬੁੱਕ ਮਿਲਦੀ ਹੈ ਜਿਹਦੇ ਵਿੱਚ ਅਗਰ ਖਾਲਸਾ ਰਾਜ ਬਾਰੇ ਕੋਈ ਅਗਰ ਜ਼ਿਕਰ ਕਰਦਾ ਤਾਂ ਉਹ ਕਨਈਆ ਲਾਲ ਹੈ, ਅਤੇ ਉਹ ਇੱਕ ਸਿਵਲ ਇੰਜੀਨੀਅਰ ਸੀ, ਹੈ ਅਤੇ ਉਹ ਇੱਕ ਆਰਕੀਟੈਕਟ ਸੀ ਸਰ ਗੰਗਾ ਰਾਮ ਦੇ ਅੰਡਰ ਕੰਮ ਕਰਨ ਵਾਲਾ। ਲੇਕਿਨ ਉਹਨੇ ਕਲੋਸ ਬਹੁਤ ਅੱਛੇ ਤਰੀਕੇ ਨਾਲ ਮਾਪੇ ਨੇ ਜਾਂ ਉਹਨਾਂ ਨੇ ਕਿਸੇ ਹੋਰ ਦੇ ਜਿਹੜੇ ਫੁੱਟ ਨੋਟਸ ਨੇ ਉਹਨਾਂ ਨੂੰ ਨੋਟ ਕਰਕੇ ਇੱਥੇ ਪੇਸਟ ਕੀਤਾ ਬੁੱਕ ਦੇ ਅੰਦਰ। ਅਤੇ ਮੈਂ ਬਹੁਤ ਖੁਸ਼ ਹਾਂ ਅੱਜ ਕਿ ਇੱਕ ਹੋਰ ਖਾਲਸਾ ਪੰਥ ਦੀ ਜਿਹੜੀ ਜਗ੍ਹਾ ਹੈ ਉਹ ਮੇਰੇ ਹੱਥੋਂ ਜਿਹੜੀ ਹੈ ਉਹ ਹੋਣ ਇਸ ਜਗ੍ਹਾ ਨੂੰ ਦਿਖਾਉਣ ਦਾ ਜਾਂ ਖੋਜ ਲਾਉਣ ਦਾ ਜਿਹੜਾ ਉਹ ਮੇਰੇ ਹੱਥ ਆਇਆ ਵੇ। ਦੇਖੋ ਤੁਸੀਂ ਇਹ ਸਾਰਾ ਏਰੀਆ ਅਗਰ ਦਰਖਤਾਂ ਤੋਂ ਕ੍ਰਾਸ ਕਰੋ ਤੁਸੀਂ ਤਾਂ ਬੈਕ ਸਾਈਡ ਦੇ ਉੱਤੇ ਤੁਸੀਂ ਅਗਰ ਦੇਖਦੇ ਹੋ ਤਾਂ ਤੁਹਾਨੂੰ ਸਾਰਾ ਨਜ਼ਰ ਆਉਂਦਾ ਇਹ ਵਾਲਾ ਇਹ ਏਰੀਏ ਤੋਂ ਪਿੱਛੇ, ਕਿਉਂਕਿ ਸੂਰਜ ਦੀ ਰੋਸ਼ਨੀ ਬਹੁਤ ਤੇਜ਼ ਹੈ ਇਸ ਵੇਲੇ। ਨਹੀਂ ਅਰਲੀ ਮੋਰਨਿੰਗ ਅਗਰ ਆਓ ਤਾਂ ਇੱਥੋਂ ਜੰਮੂ ਔਰ ਕਸ਼ਮੀਰ ਦੀਆਂ ਪਹਾੜੀਆਂ ਦੇ ਉੱਤੇ ਪਈ ਹੋਈ ਬਰਫ਼ ਵੀ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਮਿਰਜ਼ਾ ਸਾਹਿਬ ਨੇ ਵੀ ਹਿਸਟਰੀ ਆਫ ਪੰਜਾਬ ਦੇ ਉੱਤੇ ਮੇਰੇ ਨਾਲ ਰਹਿ ਰਹਿ ਕੇ ਕਾਫੀ ਕੁਛ ਜਿਹੜਾ ਇਹਨਾਂ ਨੂੰ ਵੀ ਸ਼ੌਕ ਪੈ ਗਿਆ, ਖਾਸ ਕਰਕੇ ਖਾਲਸਾ ਰਾਜ ਦੀ ਹਿਸਟਰੀ ਬਾਰੇ। ਅਤੇ ਮਿਰਜ਼ਾ ਸਾਹਿਬ ਤੁਸੀਂ ਆਇਆ ਕਿ ਤੁਹਾਨੂੰ ਪਹਿਲੇ ਇਸ ਜਗ੍ਹਾ ਦਾ ਪਤਾ ਸੀ? ਮੈਂ ਬੁੱਕਸ ਵਿੱਚ ਪੜ੍ਹਿਆ ਜਿਸ ਤਰ੍ਹਾਂ ਕਿ ਤੁਸੀਂ ਕਨਈਆ ਲਾਲ ਦਾ ਜ਼ਿਕਰ ਕੀਤਾ, ਫਿਰ ਮੈਂ ਆਉਂਦਿਆਂ ਜ਼ਿਕਰ ਕਰ ਰਿਹਾ ਸਾਂ ਬੈਨ ਚਾਰਲਸ ਹਿਊਗਲ ਦਾ। ਹਿਊਗਲ ਨੇ ਵੀ ਬਿਲਕੁਲ ਇਹ ਵਾਕਿਆਤ ਇਸ ਤਰ੍ਹਾਂ ਬਿਆਨ ਕੀਤੇ ਨੇ ਆਪਣੀ ਕਿਤਾਬ ਸਫ਼ਰਨਾਮਾ ਕਸ਼ਮੀਰ ਔਰ ਪੰਜਾਬ ਦੇ ਵਿੱਚ। ਔਰ ਹਿਊਗਲ ਉਸ ਰਸਤੇ ਤੋਂ ਗਿਆ ਪੰਜਾਬ ਦੀ ਤਰਫੋਂ ਕਸ਼ਮੀਰ ਔਰ ਵਾਪਸੀ ਉਹਨੇ ਅਟਕਦੇ ਰਸਤੇ ਆਈ, ਮਗਰ ਪੂਰਾ ਉਹਦਾ ਇੱਕ ਚੈਪਟਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲ ਉਹਦੀ ਮੁਲਾਕਾਤ ਹੋਈ ਔਰ ਉਸ ਤੋਂ ਉਹਨੇ ਪੂਰਾ ਇੱਕ ਚੈਪਟਰ ਜਿਹੜਾ ਉਹ ਇਸ ਬਾਰੇ 'ਚ ਮਹਾਰਾਜਾ ਰਣਜੀਤ ਸਿੰਘ ਦੇ ਪੁਰਖਾਂ ਦੇ ਬਾਰੇ 'ਚ, ਉਹਦੇ ਦਾਦੇ ਚਰਨ ਸਿੰਘ ਦੇ ਬਾਰੇ 'ਚ ਔਰ ਮਹਾਨ ਸਿੰਘ ਦੇ ਬਾਰੇ 'ਚ ਉਹਨੇ ਸਾਰਾ ਬਿਆਨ ਕੀਤਾ। ਰਸਤੇ 'ਚ ਅਸੀਂ ਡਿਸਕਸ ਵੀ ਕਰਦੇ ਆ ਰਹੇ ਸਾਂ ਕਿ ਇਹ ਹੀ ਉਹ ਪੁਆਇੰਟ ਸੀ ਔਰ ਇਸ ਪੁਆਇੰਟ ਨੂੰ ਖੋਜਣਾ ਸਭ ਨਾਲੋਂ ਅਹਿਮ ਚੀਜ਼ ਸੀ, ਕਿਉਂਕਿ ਕਿਤਾਬਾਂ ਦੇ ਵਿੱਚ ਜਿਹੜਾ ਲਿਖਿਆ ਗਿਆ ਉਸਨੂੰ 100% ਉਸਨੂੰ ਫਾਲੋ ਕਰਕੇ ਇੱਥੇ ਪਹੁੰਚਣਾ ਬੜਾ ਮੁਸ਼ਕਿਲ ਹੈ। ਜਦ ਤੱਕ ਬੰਦਾ ਇਸ ਇਲਾਕੇ ਤੋਂ ਕੋਈ ਥੋੜ੍ਹਾ ਬਹੁਤ ਵਾਕਫ਼ ਨਾ ਹੋਵੇ, ਜਿਸ ਤਰ੍ਹਾਂ ਤੁਸੀਂ ਬਾਬਾ ਜੀ ਤੁਸੀਂ ਵਾਕਫ ਹੋ ਇਸ ਇਲਾਕੇ ਤੋਂ, ਇਸ ਵਾਸਤੇ ਅਸੀਂ ਇਹ ਜਗ੍ਹਾ ਲੋੜੀ ਹੈ। ਔਰ ਕਿਉਂਕਿ ਇੱਥੋਂ ਪੈਦਲ ਹਾਂਜੀ ਮੈਂ ਲੋਕ ਗੁਜ਼ਰਦੇ ਸੀ, ਮੈਂ ਤਾਂ ਇਸ ਰਸਤੇ 'ਚੋਂ ਕੋਈ 10 ਵਾਰੀ ਗੁਜ਼ਰੇ ਹਾਂ, ਕਿਉਂਕਿ ਮੇਰੀ ਭੂਆ ਦਾ ਘਰ ਸੀ ਔਰ ਉਸ ਤੋਂ ਬਾਅਦ ਮੇਰੀ ਇੱਕ ਵੱਡੀ ਸਿਸਟਰ ਨੇ ਇੱਥੋਂ ਤਕਰੀਬਨ 5-4 ਕਿਲੋਮੀਟਰ ਦੇ ਉੱਤੇ ਫਾਸਲੇ ਦੇ ਉੱਤੇ ਅਗਰ ਪੈਦਲ ਚੱਲੋ ਤਾਂ ਅੱਗੇ ਉਹਨਾਂ ਦਾ ਸਸੁਰਾਲ ਆਉਂਦਾ ਸੀ, ਮੇਰੀ ਫੁੱਫੋ ਜੀ ਦਾ ਘਰ, ਮੇਰੀ ਬੂਆ ਜੀ ਦਾ ਘਰ ਹੈ, ਅਤੇ ਇਸ ਵਾਸਤੇ ਮੈਨੂੰ ਤਾਂ ਪਤਾ ਸੀ ਕਿ ਵੀ ਇਹ ਜਗ੍ਹਾ ਜਿਹੜੀ ਸੀ ਇਹ ਉਹ ਰਸਤੇ ਜਿਹੜੇ ਸਦੀਆਂ ਤੋਂ ਚੱਲੇ ਆ ਰਹੇ ਨੇ, ਇਸੇ ਰਸਤੇ ਹੀ ਲੰਘ ਕੇ ਲੋਕ ਜਾਂਦੇ ਸਨ। ਇਸ ਵਾਸਤੇ ਹਿਸਟਰੀ ਦੇ ਅਸੀਂ ਜਿਹੜਾ ਮਤਲਬ ਹੈ ਜਿੱਥੇ ਤੱਕ ਪਹੁੰਚੇ ਹਾਂ ਇਹ ਹਿਸਟਰੀ, ਦੂਸਰੇ ਲਫ਼ਜ਼ਾਂ 'ਚ ਤੁਸੀਂ ਕਹਿ ਲਓ ਕਿ ਇਹ ਹਿਸਟਰੀ ਦਾ ਖਾਸ ਖਾਸ ਪੁਆਇੰਟ ਹੈ ਕਿ ਜਿਸ ਜਗ੍ਹਾ 'ਤੇ ਦੋਵਾਂ, ਦੇਖੋ ਦੋਵਾਂ ਦੀ ਮਤਲਬ ਕਿ ਇੱਕ ਜ਼ਖਮੀ ਹੁੰਦਾ ਹੈ, ਦੂਸਰੇ ਦੀ ਡੈਥ ਹੋ ਜਾਂਦੀ ਹੈ, ਔਰ ਤੀਸਰਾ ਐਸੀ ਜਗ੍ਹਾ ਦੇ ਉੱਤੋਂ ਆਪਣੇ ਪਿਓ ਦੀ, ਯਾਨੀ ਕਿ ਸਮਝ ਲਓ ਕਿ ਇਹ ਕਾਫੀ ਭਾਰਾ ਪੁਆਇੰਟ ਰਿਹਾ ਖਾਲਸਾ ਰਾਜ ਦੇ ਬਾਰੇ 'ਚ ਜਾਂ ਖਾਲਸਾ ਰਾਜ ਦੀ ਹਿਸਟਰੀ ਦੇ ਵਿੱਚ ਅਗਰ ਇਹ ਸੈਂਡ ਨੂੰ ਦੇਖਿਆ ਜਾਏ, ਇਹਨੂੰ ਗੌਰ ਕੀਤਾ ਜਾਵੇ ਤਾਂ ਇਹ ਜਗ੍ਹਾ ਜਿਹੜੀ ਹੈ ਕਾਫੀ ਨੂਸਕੁਨ ਰਹੀ ਹੈ। ਯਾਨੀ ਕਿ ਸਰਦਾਰ ਚਰਨ ਸਿੰਘ ਦੀ ਡੈਥ ਨੂੰ ਲੈ ਲਓ ਤੁਸੀਂ, ਮਹਾਨ ਸਿੰਘ ਦੀ ਜ਼ਖਮੀ ਹੋਣ ਦੀ, ਔਰ ਮਹਾਰਾਜਾ ਰਣਜੀਤ ਸਿੰਘ ਮਤਲਬ ਕਿ ਫਤਿਹ ਕਰਦੇ ਹੋਇਆ ਜੰਮੂ ਵੱਲ ਜਾਂਦਾ ਅਤੇ ਜਦੋਂ ਇਸ ਜਗ੍ਹਾ 'ਤੇ ਪਹੁੰਚਦਾ ਤਾਂ ਇੱਥੋਂ ਹੀ ਵਾਲਦ ਦੀ ਬਹੁਤ ਜ਼ਿਆਦਾ ਤਬੀਅਤ ਖਰਾਬ ਦੇ ਬਾਰੇ ਔਰ ਫੌਤਗੀ ਦੇ ਬਾਰੇ ਪਤਾ ਲੱਗਦਾ ਕਿ ਡੈਥ ਹੁੰਦੀ ਹੈ। ਜਿਸ ਵੇਲੇ ਚਰਨ ਸਿੰਘ ਦੀ ਡੈਥ ਹੁੰਦੀ ਹੈ ਤਾਂ ਮਹਾਨ ਸਿੰਘ ਦੀ ਉਮਰ 12 ਸਾਲ 10-12 ਸਾਲ ਦੀ ਸੀ ਜੀ, ਇਸੇ ਤਰ੍ਹਾਂ ਸੇਮ ਜਿਸ ਵੇਲੇ ਮਹਾਨ ਸਿੰਘ ਦੀ ਡੈਥ ਹੁੰਦੀ ਹੈ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਵੀ ਤਕਰੀਬਨ ਹੁੰਦੀ ਹੈ, ਮਤਲਬ ਕਿ ਦੋਵਾਂ ਦੇ ਨਾਲ ਇਹ ਸੇਮ ਸਿਚੁਏਸ਼ਨ ਗੁਜ਼ਰਦੀ ਹੈ ਕਿ ਉਹਦਾ ਵਾਲਦ ਵੀ ਔਰ ਉਹਦਾ ਵਾਲਦ ਵੀ ਦੋਵੇਂ 12-12 ਸਾਲ ਦੇ, ਔਰ ਉਹਨਾਂ ਦੇ ਜਿਹੜੇ ਨੇ ਉਹ ਫੋਰ ਫਾਦਰਸ ਜਿਹੜੇ ਨੇ ਉਹ ਦੁਨੀਆਂ ਤੋਂ ਚਲੇ ਜਾਂਦੇ ਨੇ। ਮੈਂ ਹਾਂ ਤੁਹਾਡਾ ਆਪਣਾ ਮੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਅੱਜ ਇੱਕ ਹਿਸਟਰੀ ਦਾ ਬਹੁਤ ਅਹਿਮ ਪੰਨਾ ਜਿੱਥੇ ਕਿ ਸਿੱਖ ਰਾਜ ਦੇ ਬਾਰੇ ਅਗਰ ਗੱਲ ਕੀਤੀ ਜਾਵੇ ਤਾਂ ਇੱਥੇ ਸਿੱਖ ਰਾਜ ਦਾ ਵੱਡਾ ਇੱਕ ਸਰਦਾਰ ਜਥੇਦਾਰ ਮਿਸਲ ਸੁਕਰ ਚੱਕੀਆਂ ਦਾ ਬਾਨੀ ਸਰਦਾਰ ਚਰਨ ਸਿੰਘ ਜਿਹੜਾ ਉਹਦੀ ਡੈਥ ਇੱਥੇ ਹੁੰਦੀ ਹੈ ਬਰੂਦੀ ਬੰਦੂਕ ਫਟਣ ਦੇ ਨਾਲ, ਔਰ ਉਸ ਤੋਂ ਬਾਅਦ ਮਹਾਨ ਸਿੰਘ, ਠੀਕ ਹੈ ਜੀ, ਮਹਾਨ ਸਿੰਘ ਦੀ ਜਿਹੜੀ ਤਬੀਅਤ ਜ਼ਿਆਦਾ ਖਰਾਬ ਹੁੰਦੀ ਹੈ ਜ਼ਖਮੀ ਹੋਣ ਪਾਰੋਂ, ਉਹ ਵੀ ਇਹੀ ਜਗ੍ਹਾ ਦੇ ਉੱਤੇ ਹੋਈ ਹੈ, ਔਰ ਉਸ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਵਾਲਦ ਦੀ ਡੈਥ ਹੁੰਦੀ ਹੈ ਤਾਂ ਉਹ ਵੀ ਐਸੇ ਜਗ੍ਹਾ 'ਤੇ ਪੈਗਾਮ ਮਿਲਦਾ ਹੈ। ਅਤੇ ਇਹ ਜਗ੍ਹਾ ਉਹ ਜਗ੍ਹਾ ਹੈ ਜਿਹੜੀ ਕਿ ਜ਼ਫਰਵਾਲ ਤੋਂ ਟੋਟਲ 7 ਕਿਲੋਮੀਟਰ ਦੇ ਫਾਸਲੇ 'ਤੇ ਅਗਰ ਤੁਸੀਂ ਆਉਂਦੇ ਹੋ ਤਾਂ ਦਿਓਲੀ ਇੱਕ ਪਿੰਡ ਹੈ ਜਿਹੜਾ ਬਿਲਕੁਲ ਬੈਂਕ ਆਫ
ਸਾਹਮਣੇ ਨਜ਼ਰ ਆ ਰਿਹਾ ਪਲੇਸ। ਹਾਂਜੀ, ਇਹ ਦਿਓਲੀ ਹੈ ਜੀ, ਬੈਂਕੋ ਰਿਵਰ 'ਤੇ, ਔਰ ਇਸ ਤੋਂ ਪਾਰ ਨਖਨਾਲ ਹੈ ਰਿਵਰ ਤੋਂ ਪਾਰ, ਔਰ ਫਿਰ ਨਾਲ ਹੀ ਅੱਗੇ ਨੌਗਰਾ ਹੈ, ਇਹ ਦੋ ਪਿੰਡ ਨੇ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਅੱਗੇ ਜਾਓ ਅਤੇ ਇੰਡੀਅਨ ਬਾਰਡਰ ਸ਼ੁਰੂ ਹੋ ਜਾਂਦਾ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਦੇਖਦੇ ਰਹੋ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ, ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ, ਪੰਜਾਬੀ ਕਲਚਰ ਐਂਡ ਹੈਰੀਟੇਜ।